ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਟੀਵੀ ਪੰਜਾਬ ਤੇ ਮੈਂ ਹਾਂ ਤੁਹਾਡੇ ਨਾਲ ਇੰਦਰਪ੍ਰੀਤ ਕੌਰ ਪੰਨੂ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਝਾਤ ਮਾਰਦੇ ਹਾਂ ਅੱਜ ਦੀਆਂ ਚੁਣਵੀਆਂ ਖਬਰਾਂ ਦੇ ਉੱਪਰ। ਕੈਨੇਡਾ ਦੇ ਵਿੱਚ ਪੰਜਾਬੀ ਜੋੜੇ ਦਾ ਲਾਇਸੈਂਸ ਕੀਤਾ ਗਿਆ ਰੱਦ। ਦੋਨੋਂ ਇਮੀਗ੍ਰੇਸ਼ਨ ਦੇ ਨਾਮ ਤੇ ਕਰਦੇ ਸਨ ਠੱਗੀ। ਕੈਨੇਡਾ ਨੂੰ ਨਹੀਂ ਪਤਾ ਕਿੰਨੀ ਮਿਲੇਗੀ ਵੈਕਸੀਨ। ਘੱਟ ਵੈਕਸੀਨ ਇਸਤੇਮਾਲ ਕਰਨ ਦੀ ਦਿੱਤੀ ਜਾ ਰਹੀ ਹੈ ਸਲਾਹ। ਵਾਈਟ ਹਾਊਸ ਤੱਕ ਪਹੁੰਚੀ ਕਿਸਾਨ ਅੰਦੋਲਨ ਦੀ ਗੂੰਜ। ਫਰਜ਼ਨੋ ਦੇ ਮੇਅਰ ਨੇ ਵੀ ਕੀਤਾ ਸਪੋਰਟ। BC ਦੇ ਸਕੂਲਾਂ ਲਈ ਜਾਰੀ ਹੋਏ ਨਵੇਂ ਨਿਯਮ। ਹੁਣ ਇੰਡੋਰ ਵੀ ਪਾਉਣਾ ਪਵੇਗਾ ਮਾਸਕ। ਕੈਨੇਡਾ ਦੇ ਵਿੱਚ ਕੋਵਿਡ-19 ਅਪਡੇਟ। ਦੱਸਾਂਗੇ ਕਿੱਥੋਂ ਆਏ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ। ਕੈਨੇਡਾ ਦੇ ਵਿੱਚ ਇੱਕ ਪੰਜਾਬੀ ਜੋੜੇ ਦੇ ਇਮੀਗ੍ਰੇਸ਼ਨ ਲਾਇਸੈਂਸ ਨੂੰ ਰੱਦ ਕੀਤਾ ਗਿਆ ਹੈ। ਦਰਅਸਲ ਇਹਨਾਂ ਦੋਹਾਂ ਦੇ ਉੱਪਰ ਜਾਣੀ ਕਿ 62 ਜੋੜੇ ਦੇ ਉੱਪਰ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਧੋਖਾਧੜੀ ਕਰਨ ਦਾ ਦੋਸ਼ ਹੈ। ਇਹਨਾਂ ਦੋਨਾਂ ਦੇ ਨਾਮ ਰੁਪਿੰਦਰ ਬਾਠ ਅਤੇ ਨਵਦੀਪ ਬਾਠ ਹਨ। ਅਕਤੂਬਰ ਮਹੀਨੇ ਤੋਂ ਹੀ ਦੋਨਾਂ ਦੇ ਲਾਇਸੈਂਸ ਨੂੰ ਰੱਦ ਕਰਨ ਦੇ ਪ੍ਰੋਸੈਸ ਦੀ ਸ਼ੁਰੂਆਤ ਕਰ ਦਿੱਤੀ ਗਈ ਸੀ। ਕੈਨੇਡਾ ਦੇ ਵਿੱਚ ਪੰਜਾਬੀ ਜੋੜੇ ਦਾ ਇਮੀਗ੍ਰੇਸ਼ਨ ਲਾਇਸੈਂਸ ਰੱਦ ਕਰ ਦਿੱਤਾ ਗਿਆ ਹੈ। ਇਹ ਦੋਨੋਂ ਬ੍ਰਿਟਿਸ਼ ਕੋਲੰਬੀਆ ਲੈਂਗਲੀ ਦੇ ਰਹਿਣ ਵਾਲੇ ਹਨ। ਇਹਨਾਂ ਦੋਹਾਂ ਦੇ ਉੱਪਰ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਕਈ ਧੋਖਾਧੜੀ ਦੇ ਚਾਰਜਸ ਲੱਗੇ ਹਨ। ਇਮੀਗ੍ਰੇਸ਼ਨ ਕੰਸਲਟੈਂਟਸ ਆਫ ਕੈਨੇਡਾ ਰੈਗੂਲੇਟਰੀ ਕਾਉਂਸਲ ਡਿਸਪਲਿਨ ਕਮੇਟੀ ਨੇ ਇਹਨਾਂ ਦੇ ਲਾਇਸੈਂਸ ਰੱਦ ਕਰਨ ਦਾ ਆਦੇਸ਼ ਜਾਰੀ ਕੀਤਾ। ਇਹਨਾਂ ਦਾ ਨਾਮ ਰੁਪਿੰਦਰ ਉਰਫ ਰੌਨ ਬਾਠ ਅਤੇ ਨਵਦੀਪ ਬਾਠ ਹੈ। ਸਤੰਬਰ ਮਹੀਨੇ ਦੇ ਵਿੱਚ ਇਸ ਜੋੜੇ ਨੂੰ ਇਮੀਗ੍ਰੇਸ਼ਨ ਰੈਫਿਊਜੀਜ਼ ਪ੍ਰੋਟੈਕਸ਼ਨ ਐਕਟ ਦੇ ਅਧੀਨ ਚਾਰਜ ਕੀਤਾ ਗਿਆ ਸੀ। ਫਿਰ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਗਈ। ਰੁਪਿੰਦਰ ਬਾਠ ਦੇ ਉੱਪਰ 54 ਕਾਊਂਟਸ ਅਤੇ ਨਵਦੀਪ ਬਾਠ ਦੇ ਉੱਪਰ 15 ਕਾਊਂਟਸ ਲੱਗੇ ਹਨ। ਇਹ ਦੋਨੋਂ ਕੈਨ ਏਸ਼ੀਆ ਇਮੀਗ੍ਰੇਸ਼ਨ ਕੰਸਲਟਿੰਗ ਦੇ ਡਾਇਰੈਕਟਰ ਸਨ, ਜਿਸ ਦਾ ਦਫ਼ਤਰ ਸਰੀ ਦੇ ਵਿੱਚ ਸੀ। CBSA ਨੇ 2017 ਦੇ ਵਿੱਚ ਇੱਥੇ ਛਾਪਾ ਮਾਰਿਆ ਸੀ। IRCC ਨੇ ਅਕਤੂਬਰ ਦੇ ਵਿੱਚ ਹੀ ਦੋਨਾਂ ਦੇ ਲਾਇਸੈਂਸ ਰੱਦ ਕਰਨ ਦਾ ਪ੍ਰੋਸੈਸ ਸ਼ੁਰੂ ਕਰ ਦਿੱਤਾ ਸੀ। ਇਸ ਲਾਇਸੈਂਸ ਰੱਦ ਕਰਨ ਦੇ ਪ੍ਰੋਸੈਸ ਨੂੰ ਉਸੇ ਦਿਨ ਸ਼ੁਰੂ ਕੀਤਾ ਗਿਆ ਜਦੋਂ CBSA ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਸੀ। ਸੋ ਇਸੇ ਦੇ ਚੱਲਦਿਆਂ ਹੁਣ ਕਾਰਵਾਈ ਕਰਦਿਆਂ ਇਹਨਾਂ ਦੋਹਾਂ ਦੇ ਇਮੀਗ੍ਰੇਸ਼ਨ ਲਾਇਸੈਂਸ ਰੱਦ ਕਰ ਦਿੱਤੇ ਗਏ ਨੇ। ਕੈਨੇਡਾ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਮੋਡਰਨਾ ਵੈਕਸੀਨ ਦੀਆਂ ਕਿੰਨੀਆਂ ਡੋਜ਼ਸ ਮਿਲਣਗੀਆਂ ਅਤੇ ਜੋ ਸ਼ਿਪਮੈਂਟ ਦੇ ਵਿੱਚ ਡੀਲੇ ਹੋ ਰਿਹਾ ਹੈ ਉਹ ਕਿਉਂ ਹੋ ਰਿਹਾ ਹੈ। ਇਸ ਦੀ ਜਾਣਕਾਰੀ ਦਿੱਤੀ ਹੈ ਵੈਕਸੀਨ ਨੂੰ ਲੀਡ ਕਰਨ ਵਾਲੇ ਮੇਜਰ ਜਨਰਲ ਡੈਨੀ ਫੋਰਟਿਨ ਨੇ। ਉਹਨਾਂ ਕਿਹਾ ਕਿ ਉਮੀਦ ਹਲੇ ਵੀ ਕੀਤੀ ਜਾ ਰਹੀ ਹੈ ਕਿ ਮਾਰਚ ਖਤਮ ਹੋਣ ਤੱਕ ਕੈਨੇਡਾ ਨੂੰ 2 ਮਿਲੀਅਨ ਡੋਜ਼ਸ ਮਿਲ ਜਾਣਗੀਆਂ, ਪਰ ਫਿਰ ਵੀ ਜੋ ਪਿੱਛੋਂ ਕਟੌਤੀ ਕੰਪਨੀ ਵੱਲੋਂ 20 ਤੋਂ 25% ਦੀ ਕੀਤੀ ਗਈ ਹੈ। ਕੈਨੇਡਾ ਨੂੰ ਨਹੀਂ ਪਤਾ ਕਿ ਕਿੰਨੀਆਂ ਹੋਰ ਮੋਡਰਨਾ ਡੋਜ਼ਸ ਉਹਨਾਂ ਨੂੰ ਪਹੁੰਚਣਗੀਆਂ ਅਤੇ ਡਿਲੀਵਰੀ ਲੇਟ ਕਿਉਂ ਹੋ ਰਹੀ ਹੈ। ਇਸ ਦੀ ਜਾਣਕਾਰੀ ਦਿੱਤੀ ਹੈ ਕਰੋਨਾ ਵੈਕਸੀਨ ਨੂੰ ਲੀਡ ਕਰਨ ਵਾਲੇ ਮੇਜਰ ਜਨਰਲ ਡੈਨੀ ਫੋਰਟਿਨ ਨੇ। ਉਹਨਾਂ ਕਿਹਾ ਕਿ ਕੈਨੇਡਾ ਦੇ ਅੰਦਰ ਇਸ ਹਫ਼ਤੇ ਮੋਡਰਨਾ ਦੀ ਕਿੰਨੀ ਸ਼ਿਪਮੈਂਟ ਆਵੇਗੀ ਇਸ ਦੀ ਕੋਈ ਜਾਣਕਾਰੀ ਨਹੀਂ ਹੈ। ਅੱਜ ਸਵੇਰ ਤੱਕ ਕੈਨੇਡਾ ਨੂੰ 1,80,000 ਮੋਡਰਨਾ ਡੋਜ਼ਸ ਪਹੁੰਚੀਆਂ। ਅਜੇ ਵੀ ਕੈਨੇਡਾ ਨੂੰ ਮਾਰਚ ਆਖਿਰ ਤੱਕ 2 ਮਿਲੀਅਨ ਮੋਡਰਨਾ ਦੀ ਸ਼ਿਪਮੈਂਟ ਮਿਲਣ ਦੀ ਉਮੀਦ ਹੈ। ਦੱਸਦੀਏ ਕਿ ਪਬਲਿਕ ਹੈਲਥ ਆਰਗੇਨਾਈਜੇਸ਼ਨ ਆਫ ਕੈਨੇਡਾ ਪਹਿਲਾਂ ਹੀ ਪ੍ਰੋਵਿੰਸਸ ਨੂੰ ਵਾਰਨ ਕਰ ਚੁੱਕਾ ਹੈ ਕਿ ਅਗਲੇ ਸਕੈਡਿਊਲ ਦੇ ਤੱਕ ਘੱਟ ਟੀਕੇ ਵਰਤੇ ਜਾਣ। ਆਫੀਸ਼ੀਅਲਸ ਨੇ ਦੱਸਿਆ ਕਿ ਹਰ ਤੀਸਰੇ ਹਫ਼ਤੇ ਕੰਪਨੀ ਵੱਲੋਂ ਕੈਨੇਡਾ ਦੇ ਵਿੱਚ ਟੀਕੇ ਭੇਜੇ ਜਾਂਦੇ ਹਨ, ਜੋ ਕਿ ਹੁਣ 20 ਤੋਂ 25% ਘੱਟ ਕੀਤੇ ਜਾ ਰਹੇ ਨੇ। ਜਿੱਥੇ 2,30,000 ਡੋਜ਼ਸ ਆਉਣੀਆਂ ਸਨ, ਹੁਣ 1,80,000 ਡੋਜ਼ਸ ਹੀ ਭੇਜੀਆਂ ਜਾਣਗੀਆਂ। Expecting 230,000 doses of Moderna this week. And Moderna indicated last week that we would receive 180,000 doses for a number of reasons. So those doses have arrived, and they will be distributed starting tomorrow. As for February 22nd, we are originally expected a slightly higher number, around 249,000, and that number is the quantities that we expect to receive remain to be confirmed by the manufacturer. So at this time, I can't really tell you what the quantity will be, but we do not expect to receive 249,000 at this time. Well, I think Moderna has indicated that they are in good faith trying their best to provide as many doses as possible, as fairly and as equitably to their market in this global demand. So they haven't shared the specifics of challenges that they may experience in their yields or in their production, but they remain committed to providing us 2 million doses by the end of March.
They're working to that end very closely. So we're in very close coordination with them, and we expect to receive very soon a confirmation of what we expect to receive on the third week of February. And that is why those numbers are not currently shared with provinces. We just don't know what those numbers are for certain. So we're not going to circulate information until we have actionable information for provinces and territories to work with. ਬ੍ਰਿਟਿਸ਼ ਕੋਲੰਬੀਆ ਦੇ ਸਕੂਲਾਂ ਦੇ ਵਿੱਚ ਹੁਣ ਕੋਵਿਡ-19 ਦੇ ਨਾਲ ਸੰਬੰਧਿਤ ਨਵੇਂ ਨਿਯਮਾਂ ਦਾ ਐਲਾਨ ਕੀਤਾ ਗਿਆ ਹੈ। ਜਿੱਥੇ ਪਹਿਲਾਂ ਆਊਟਡੋਰ ਮਾਸਕ ਪਾਉਣਾ ਲਾਜ਼ਮੀ ਸੀ, ਹੁਣ ਇਨਡੋਰ ਜਾਣੀ ਕਿ ਕਲਾਸਾਂ ਦੇ ਅੰਦਰ ਵੀ ਬੱਚਿਆਂ ਨੂੰ ਮਾਸਕ ਪਾਉਣਾ ਹੋਏਗਾ। ਇਹ ਲਾਜ਼ਮੀ ਬੱਚਿਆਂ ਅਤੇ ਟੀਚਰਸ ਜਾਣੀ ਕਿ ਅਧਿਆਪਕ ਦੋਹਾਂ ਵਾਸਤੇ ਕੀਤਾ ਗਿਆ ਹੈ। ਇੰਨਾ ਨਹੀਂ, ਜਦੋਂ ਮਿਊਜ਼ਿਕ ਕਲਾਸ ਦੇ ਵਿੱਚ ਬੱਚੇ ਆਉਣਗੇ ਤਾਂ ਉਹਨਾਂ ਨੂੰ ਫਿਜ਼ੀਕਲ ਡਿਸਟੈਂਸਿੰਗ ਦਾ ਖਿਆਲ ਰੱਖਣ ਲਈ ਤਾਂ ਕਿਹਾ ਹੀ ਹੈ, ਨਾਲ ਹੀ ਕਿਹਾ ਹੈ ਕਿ ਬੱਚੇ ਜਦੋਂ ਸਿੰਗਿੰਗ ਕਰਨਗੇ ਉਸ ਵੇਲੇ ਵੀ ਉਹਨਾਂ ਨੂੰ ਮਾਸਕ ਪਾਉਣਾ ਪਵੇਗਾ। ਬ੍ਰਿਟਿਸ਼ ਕੋਲੰਬੀਆ ਦੇ ਵੱਲੋਂ ਕਰੋਨਾ ਦੇ ਨਾਲ ਸੰਬੰਧਿਤ ਸਕੂਲਾਂ ਦੇ ਲਈ ਨਵੇਂ ਨਿਯਮਾਂ ਦਾ ਐਲਾਨ ਕੀਤਾ ਗਿਆ ਹੈ। ਸਕੂਲ ਸਟਾਫ ਅਤੇ ਬੱਚਿਆਂ ਦੇ ਲਈ ਮਾਸਕ ਪਾਉਣਾ ਲਾਜ਼ਮੀ ਕਰ ਦਿੱਤਾ ਗਿਆ ਹੈ। ਹੁਣ ਬੱਚਿਆਂ ਅਤੇ ਅਧਿਆਪਕਾਂ ਨੂੰ ਇਨਡੋਰ ਵੀ ਮਾਸਕ ਪਾਉਣੇ ਪੈਣਗੇ। ਕਿੰਡਰਗਾਰਟਨ ਗ੍ਰੇਡ 12 ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਹੈ। ਇਹ ਐਲਾਨ ਐਜੂਕੇਸ਼ਨ ਮਿਨਿਸਟਰ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਇਹ ਕਦਮ ਬੱਚਿਆਂ ਅਤੇ ਟੀਚਰਸ ਦੀ ਭਲਾਈ ਦੇ ਵਾਸਤੇ ਚੁੱਕਿਆ ਗਿਆ ਹੈ। ਪਹਿਲਾਂ ਹਾਈ ਟ੍ਰੈਫਿਕ ਏਰੀਆਜ਼ ਦੇ ਵਿੱਚ ਹੀ ਮਾਸਕ ਪਾਉਣਾ ਲਾਜ਼ਮੀ ਕੀਤਾ ਗਿਆ ਸੀ। ਐਲੀਮੈਂਟਰੀ ਸਟੂਡੈਂਟਸ ਦੇ ਲਈ ਇਨਡੋਰ ਮਾਸਕ ਪਾਉਣਾ ਆਪਸ਼ਨਲ ਹੋਵੇਗਾ। ਹਾਈ ਇੰਟੈਂਸਿਟੀ ਐਕਟੀਵਿਟੀਜ਼ ਖੁੱਲ੍ਹੇ ਦੇ ਵਿੱਚ ਜਾਣੀ ਕਿ ਆਊਟਡੋਰ ਕੀਤੀਆਂ ਜਾਣਗੀਆਂ। ਮਿਊਜ਼ਿਕ ਕਲਾਸ ਦੇ ਵਿੱਚ ਬੱਚਿਆਂ ਦਾ ਮਾਸਕ ਪਾਉਣਾ ਲਾਜ਼ਮੀ ਕੀਤਾ ਗਿਆ ਹੈ। ਨਾਲ ਹੀ ਡਿਸਟੈਂਸ ਦਾ ਖਿਆਲ ਰੱਖਣਾ ਪਵੇਗਾ। ਨਾਲ ਹੀ ਇਹ ਵੀ ਕਿਹਾ ਗਿਆ ਹੈ ਕਿ ਗਾਉਣ ਵੇਲੇ ਜਾਣੀ ਕਿ ਸਿੰਗਿੰਗ ਕਰਦੇ ਸਮੇਂ ਵੀ ਮਾਸਕ ਪਾਉਣਾ ਲਾਜ਼ਮੀ ਹੋਵੇਗਾ। This year, all of us have faced obstacles really like never before. And throughout these many months, the people working in our schools, the teachers, the support staff, the school leaders, people in our Indigenous communities, parents and trustees have faced all of these challenges with such determination and compassion by keeping students and their health and well-being top of mind every single day. Schools are at the heart of our neighborhoods and communities, and they are the best places for students to learn and develop their abilities, their knowledge, their skills. There simply is no substitute for in-class learning. The BC CDC report in September 2020 told us that the suspension of learning in March and April had a profound and dislocating impact on the lives of many students. That's why it was a priority for our government to make sure schools could open in September with strict health and safety guidelines in place. And thanks to the hard work of education professionals, the vast majority of our students are attending school and receiving full-time face-to-face instruction. Attendance rates for both staff and students have been consistently high throughout the first 5 months of the school year. And I've heard from many families that it means a lot for their children to join their friends and teachers in the classroom. And that's why keeping schools safe and open remains a priority for our government. We know that schools mirror what's happening in our communities. And while that means we've experienced exposures in schools, we are still seeing low transmission rates inside schools. This tells us that our health and safety guidelines that we have in place for schools are working well. And as the pandemic continues to evolve, and as we learn more about its behavior, our school guidelines must evolve as well. Throughout these challenging times, we have been meeting with our education partners, with rights holders, and provincial health officials regularly through our provincial steering committee. And since September, we've learned from our experiences, and we've worked collaboratively on how we can adapt. And as a result of all of this work, we are strengthening and updating our K-12 health and safety measures. Our updated guidelines will now require all middle and secondary school students, as well as all staff throughout K-12, to wear their non-medical mask in all indoor areas of the school, including when they are in their learning group. The only exception to this is when they are sitting or standing at their seat or workstation in a classroom, where there is a barrier in place, or where they are eating, when they are eating or drinking.
For elementary students, wearing masks while at school remains a personal choice for students and their families. It is critical to remember that masks do not prevent the spread of COVID-19 on their own. We still very much need the other layers of protection. We need to ensure students and staff continue to follow safety guidelines, including, very importantly, not coming to school sick, even with mild symptoms, washing your hands diligently, following all of the safety protocols in our schools and in our communities. We are also strengthening our guidelines for physical education and music classes. High-intensity physical activities should be held outside whenever possible. Shared equipment or items like weight machines, treadmills, or musical instruments can only be used if they are cleaned between use according to strict school sanitation guidelines. Students using equipment or playing instruments should also be spaced at least 2 meters apart, and masks are to be worn while singing. We must ensure our K-12 protocols are being applied consistently. And we also want to make sure students, their families, and staff feel confident with the safety measures in place. And that's why we're making these updates. ਕਿਸਾਨ ਅੰਦੋਲਨ ਨੂੰ ਵਿਦੇਸ਼ਾਂ ਦੀ ਧਰਤੀ ਤੋਂ ਲਗਾਤਾਰ ਸਪੋਰਟ ਮਿਲ ਰਿਹਾ ਹੈ। ਵੱਖ-ਵੱਖ ਖਾਸ ਚਿਹਰੇ ਇਸ ਅੰਦੋਲਨ ਬਾਰੇ ਵਿੱਚ ਆਪਣਾ ਪੱਖ ਰੱਖਦੇ ਹੋਏ ਨਜ਼ਰ ਆ ਰਹੇ ਹਨ। ਵਾਈਟ ਹਾਊਸ ਤੱਕ ਵੀ ਕਿਸਾਨ ਅੰਦੋਲਨ ਪਹੁੰਚਿਆ, ਜਿੱਥੇ ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੀ ਯੂਐਸ ਰਿਪਰੈਜ਼ੈਂਟੇਟਿਵ ਨੇ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਟਵੀਟ ਕੀਤਾ ਹੈ। ਉਧਰ ਫ੍ਰਿਜ਼ਨੋ ਦੇ ਮੇਅਰ ਨੇ ਵੀ ਆਪਣਾ ਪੱਖ ਰੱਖਿਆ ਤੇ ਸਰਕਾਰ ਦੇ ਉੱਪਰ, ਜਾਣੀ ਕਿ ਭਾਰਤ ਸਰਕਾਰ ਦੇ ਉੱਪਰ ਸਵਾਲ ਚੁੱਕੇ ਹਨ। ਵਿਦੇਸ਼ਾਂ ਦੀ ਧਰਤੀ ਤੋਂ ਕਈ ਵੱਡੇ ਚਿਹਰਿਆਂ ਦੀ ਸਪੋਰਟ ਕਿਸਾਨ ਅੰਦੋਲਨ ਨੂੰ ਮਿਲਦੀ ਨਜ਼ਰ ਆ ਰਹੀ ਹੈ। ਇਸੇ ਦੇ ਵਿੱਚ ਰੋਜ਼ਾਨਾ ਨਾਮ ਜੁੜਦੇ ਜਾ ਰਹੇ ਹਨ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਦੀ ਯੂਐਸ ਰਿਪਰੈਜ਼ੈਂਟੇਟਿਵ ਇਲਹਮ ਓਮਾਰ ਦਾ ਵੀ ਇਸ ਬਾਰੇ ਵਿੱਚ ਟਵੀਟ ਸਾਹਮਣੇ ਆਇਆ ਹੈ। ਇਸ ਦੇ ਵਿੱਚ ਉਸਨੇ ਕਿਸਾਨਾਂ ਦੇ ਨਾਲ ਆਪਣੀ ਹਮਾਇਤ ਦਿਖਾਈ ਹੈ ਜੋ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਨ। ਉਸਨੇ ਲਿਖਿਆ ਕਿ ਭਾਰਤ ਨੂੰ ਆਪਣੇ ਬੇਸਿਕ ਡੈਮੋਕ੍ਰੈਟਿਕ ਰਾਈਟਸ ਨੂੰ ਬਚਾਉਣ ਦੀ ਜ਼ਰੂਰਤ ਹੈ। ਇਨਫੋਰਮੇਸ਼ਨ ਨੂੰ ਪਹੁੰਚਣ ਦਿੱਤਾ ਜਾਵੇ, ਇੰਟਰਨੈਟ ਨੂੰ ਬਹਾਲ ਕੀਤਾ ਜਾਵੇ, ਜਰਨਲਿਸਟਾਂ ਨੂੰ ਰਿਹਾ ਕੀਤਾ ਜਾਵੇ। ਨਾਲ ਹੀ ਦੱਸੀਏ ਕਿ ਫ੍ਰਿਜ਼ਨੋ ਦੇ ਮੇਅਰ ਜੈਰੀ ਡੇਰ ਨੇ ਵੀ ਕਿਸਾਨਾਂ ਦਾ ਸਾਥ ਦਿੱਤਾ ਹੈ ਅਤੇ ਭਾਰਤ ਸਰਕਾਰ ਦੇ ਉੱਪਰ ਸਵਾਲ ਵੀ ਚੁੱਕੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਕੀ ਸੰਦੇਸ਼ ਦਿੱਤਾ ਗਿਆ। This is City of Fresno Mayor Jerry Dyer, and I'm coming to you from the agricultural capital of the world, Fresno County. Right here in the valley, we understand the importance of farming and agriculture. And we want you to know, our brothers and sisters in India, that we stand with you as you stand against the unfair government interference against all of you. We want you to know that you're not alone, and we want to stand with you, and we will. ਮਾਮਲਾ ਆਟਵਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੇ ਉੱਪਰ ਮਨੁੱਖੀ ਤਸਕਰੀ ਦੇ ਇਲਜ਼ਾਮ ਲੱਗੇ ਹਨ, ਜਾਣੀ ਕਿ ਇਸ ਦੇ ਤਹਿਤ ਉਸ ਨੂੰ ਚਾਰਜ ਕੀਤਾ ਗਿਆ। 2 ਸਸਪੈਕਟ ਸਾਹਮਣੇ ਆਏ ਹਨ, ਪਰ ਬਾਕੀ ਜੋ ਵਿਕਟਮਸ ਨੇ, ਪੁਲਿਸ ਵੱਲੋਂ ਉਹਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਉਹ ਵੀ ਆਪਣੀ ਚੁੱਪ ਨੂੰ ਤੋੜਨ ਅਤੇ ਸਾਹਮਣੇ ਆ ਕੇ ਆਪਣਾ ਪੱਖ ਰੱਖਣ। ਪੁਲਿਸ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਵਿਕਟਮਸ ਦੇ ਲਈ ਔਖਾ ਹੁੰਦਾ ਹੈ ਸਾਹਮਣੇ ਆ ਕੇ ਆਪਣੀ ਗੱਲ ਨੂੰ ਰੱਖਣਾ। ਆਟਵਾ ਦੇ ਇੱਕ ਵਿਅਕਤੀ ਨੂੰ ਹਿਊਮਨ ਟ੍ਰੈਫਿਕਿੰਗ ਜਾਣੀ ਕਿ ਮਨੁੱਖੀ ਤਸਕਰੀ ਦੇ ਚੱਲਦਿਆਂ 2 ਮਾਮਲਿਆਂ ਵਿੱਚ ਚਾਰਜ ਕੀਤਾ ਗਿਆ। ਇਸ 25 ਸਾਲਾ ਵਿਅਕਤੀ ਦੇ ਉੱਪਰ 5 ਸਾਲਾਂ ਤੋਂ ਹਿਊਮਨ ਟ੍ਰੈਫਿਕਿੰਗ ਦੇ ਦੋਸ਼ ਹਨ। ਆਟਵਾ ਪੁਲਿਸ ਸਰਵਿਸ ਹਿਊਮਨ ਟ੍ਰੈਫਿਕਿੰਗ ਯੂਨਿਟ ਨੇ ਜਾਣਕਾਰੀ ਦਿੱਤੀ ਹੈ ਕਿ ਅਕਤੂਬਰ 2020 ਤੋਂ ਜਾਂਚ ਆਰੰਭ ਕੀਤੀ ਗਈ ਸੀ। 2019 ਤੋਂ 2020 ਦੇ ਵਿੱਚ ਇਸ ਮਾਮਲੇ ਦਾ ਸਰਵਾਈਵਰ ਪੁਲਿਸ ਸਾਹਮਣੇ ਆਇਆ, ਜਿਸ ਤੋਂ ਬਾਅਦ ਇਨਵੈਸਟੀਗੇਸ਼ਨ ਦੀ ਸ਼ੁਰੂਆਤ ਕੀਤੀ ਗਈ। ਦੂਸਰੇ ਸਰਵਾਈਵਰ ਦੇ ਨਾਲ 2015 ਤੋਂ 2017 ਦੇ ਵਿੱਚ ਇਹ ਮਾਮਲਾ ਵਾਪਰਿਆ ਸੀ। ਇਸ ਵਿਅਕਤੀ ਦੇ ਉੱਪਰ ਟ੍ਰੈਫਿਕਿੰਗ ਇਨ ਪਰਸਨ, ਮਟੀਰੀਅਲ ਬੈਨੀਫਿਟ ਫਰਮ ਸੈਕਸ਼ੂਅਲ ਸਰਵਿਸਿਜ਼, ਅਸੌਲਟ ਵਿਦ ਵੈਪਨ ਐਂਡ ਹਰਾਸਮੈਂਟ ਬਾਈ ਥ੍ਰੈਟਨਿੰਗ ਕੰਡਕਟ ਦੇ ਦੋਸ਼ ਵੀ ਲੱਗੇ ਹਨ। ਇਸ ਸਸਪੈਕਟ ਦੀ ਫਰਵਰੀ 12 ਦੇ ਵਿੱਚ ਕੋਰਟ ਅੱਗੇ ਪੇਸ਼ੀ ਹੋਵੇਗੀ। ਪੁਲਿਸ ਵੱਲੋਂ ਉਹਨਾਂ ਵਿਕਟਮਸ ਦੀ ਭਾਲ ਕੀਤੀ ਜਾ ਰਹੀ ਹੈ ਜਿਨ੍ਹਾਂ ਦੀ ਪਹਿਚਾਣ ਅਜੇ ਸਾਹਮਣੇ ਨਹੀਂ ਆਈ। ਪੁਲਿਸ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਵਿਕਟਮਸ ਛੇਤੀ ਸਾਹਮਣੇ ਨਹੀਂ ਆਉਂਦੇ ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਡਰ ਹੁੰਦਾ ਹੈ, ਪਰ ਅਸੀਂ ਬੇਨਤੀ ਕਰਦੇ ਹਾਂ तमाम ਉਹਨਾਂ ਵਿਕਟਮਸ ਨੂੰ ਕਿ ਉਹ ਸਾਡੇ ਸਾਹਮਣੇ ਆਉਣ ਤੇ ਸਾਨੂੰ ਆਪਣੀ ਜਾਣਕਾਰੀ ਸਾਂਝੀ ਕਰਨ, ਆਪਣੀ ਚੁੱਪੀ ਨੂੰ ਉਹ ਤੋੜਨ। ਪੁਲਿਸ ਵੱਲੋਂ ਲਗਾਤਾਰ ਇਹ ਅਪੀਲ ਕੀਤੀ ਜਾ ਰਹੀ ਹੈ।
ਖਬਰ ਕੈਨੇਡਾ ਤੋਂ ਸਾਹਮਣੇ ਆਈ, ਜਿੱਥੇ 에ਅਰ ਕੈਨੇਡਾ ਤੋਂ ਇੱਕ ਗਲਤੀ ਹੋਈ ਹੈ। ਇਸ ਦੇ ਚੱਲਦਿਆਂ ਹੁਣ ਪਰਿਵਾਰ ਨੂੰ ਮੁਆਵਜ਼ਾ ਦੇਣਾ ਪਏਗਾ। ਦਰਅਸਲ ਇੱਕ ਪਰਿਵਾਰ ਫਲਾਈਟ ਦੇ ਵਿੱਚ ਨਹੀਂ ਚੜ੍ਹ ਸਕਿਆ ਕਿਉਂਕਿ 에ਅਰ ਕੈਨੇਡਾ ਦੀ ਫਲਾਈਟ ਦੇਰੀ ਦੇ ਨਾਲ ਪਹੁੰਚੀ ਸੀ। ਨਿਯਮ ਦੇ ਅਨੁਸਾਰ ਹੁਣ ਉਹਨਾਂ ਨੂੰ ਪਰਿਵਾਰ ਨੂੰ ਮੁਆਵਜ਼ਾ ਦੇਣਾ ਪਵੇਗਾ ਅਤੇ ਇਸ ਫੈਸਲੇ ਦਾ ਸਵਾਗਤ ਇਸ ਪਰਿਵਾਰ ਵੱਲੋਂ ਕੀਤਾ ਗਿਆ। ਮਾਮਲਾ ਕੈਨੇਡਾ ਤੋਂ ਸਾਹਮਣੇ ਆਇਆ, ਜਿੱਥੇ 에ਅਰ ਕੈਨੇਡਾ ਤੋਂ ਇੱਕ ਗਲਤੀ ਹੋਈ, ਜਿਸ ਦੇ ਕਾਰਨ ਪਰਿਵਾਰ ਫਲਾਈਟ ਦੇ ਵਿੱਚ ਨਹੀਂ ਚੜ੍ਹ ਸਕਿਆ। ਪਰ ਅਜਿਹੀ ਗਲਤੀ ਦੇ ਕਰਕੇ ਹੁਣ ਪਰਿਵਾਰ ਨੂੰ ਮੁਆਵਜ਼ਾ ਇਸ 에ਅਰ ਕੈਨੇਡਾ ਨੂੰ ਦੇਣਾ ਪਵੇਗਾ। ਜੋ ਨਵੇਂ ਨਿਯਮ ਕੈਨੇਡਾ ਸਰਕਾਰ ਵੱਲੋਂ ਟਰੈਵਲ ਦੇ ਨਾਲ ਸੰਬੰਧਿਤ ਲਿਆਂਦੇ ਗਏ ਹਨ, ਇਸ ਦੇ ਚੱਲਦਿਆਂ ਹੁਣ 에ਅਰ ਕੈਨੇਡਾ ਨੂੰ ਬ੍ਰਿਟਿਸ਼ ਕੋਲੰਬੀਆ ਦੇ ਇੱਕ ਪਰਿਵਾਰ ਨੂੰ ਮੁਆਵਜ਼ੇ ਦੇ ਤੌਰ ਦੇ ਉੱਪਰ $3000 ਦੇਣੇ ਪੈਣਗੇ, ਜਿਹੜੇ ਕਿ ਉਡਾਨ ਵਿੱਚ ਚੜ੍ਹਨ ਤੋਂ ਰਹਿ ਗਏ। ਜਾਣਕਾਰੀ ਮੁਤਾਬਕ ਬ੍ਰਿਟਿਸ਼ ਕੋਲੰਬੀਆ ਦੇ ਰਹਿਣ ਵਾਲੇ ਰਾਬਰਟ ਮੈਕਨਬ ਅਤੇ ਉਹਨਾਂ ਦੀ ਪਤਨੀ ਐਡਰਿਨ ਮੈਕਨਬ ਨੇ ਦੱਸਿਆ ਕਿ ਉਹਨਾਂ ਦਾ ਪੂਰਾ ਪਰਿਵਾਰ ਆਪਣੇ ਬੱਚੇ ਦੇ ਨਾਲ ਜਨਵਰੀ 2020 ਨੂੰ ਯਾਤਰਾ ਦੇ ਉੱਪਰ ਜਾਣ ਦੇ ਲਈ 에ਅਰ ਕੈਨੇਡਾ ਦੀ ਉਡਾਨ ਦੀ ਬੁਕਿੰਗ ਕੀਤੀ ਸੀ। ਕਿਸੇ ਕਾਰਨ ਮੌਂਟਰੀਅਲ ਦੇ ਵਿੱਚ 에ਅਰ ਕੈਨੇਡਾ ਦੀ ਉਡਾਨ ਦੇਰੀ ਦੇ ਨਾਲ ਪਹੁੰਚੀ, ਜਿਸ ਦੇ ਕਰਕੇ ਪਰਿਵਾਰ ਦੀ ਅਗਲੀ ਫਲਾਈਟ ਨਿਕਲ ਗਈ ਅਤੇ ਉਹਨਾਂ ਨੂੰ ਵੈਂਕੂਵਰ ਦੇ ਵਿੱਚ ਹੀ ਰਾਤ ਗੁਜ਼ਾਰਨੀ ਪਈ, ਜਾਂ ਫਿਰ ਕਹੀਏ ਕਿ ਅਜਿਹਾ ਕਰਨ ਦੇ ਲਈ ਉਹ ਮਜਬੂਰ ਹੋ ਗਏ। ਇਸ ਤੋਂ ਬਾਅਦ ਮੁਆਵਜ਼ਾ ਲੈਣ ਦੇ ਵਾਸਤੇ ਉਹਨਾਂ ਨੇ ਹਵਾਈ ਕੰਪਨੀ ਤੱਕ ਪਹੁੰਚ ਕੀਤੀ, ਪਰ ਕੰਪਨੀ ਨੇ ਕੰਪਨਸੇਸ਼ਨ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਤੇ ਉਹਨਾਂ ਨੇ BC ਦੇ ਸਿਵਲ ਰੈਜ਼ੋਲੂਸ਼ਨ ਟ੍ਰਿਬਿਊਨਲ ਦਾ ਦਰਵਾਜ਼ਾ ਖੜਕਾਇਆ, ਜਾਣੀ ਕਿ ਉਹਨਾਂ ਤੱਕ ਪਹੁੰਚ ਕੀਤੀ, ਜਿੱਥੇ ਜਾ ਕੇ ਉਹਨਾਂ ਦੇ ਹੱਥ ਸਫਲਤਾ ਲੱਗੀ। ਸਿਵਲ ਰੈਜ਼ੋਲੂਸ਼ਨ ਟ੍ਰਿਬਿਊਨਲ ਨੇ 에ਅਰ ਕੈਨੇਡਾ ਨੂੰ ਕਿਹਾ ਹੈ ਕਿ ਉਹ ਇਸ ਪਰਿਵਾਰ ਨੂੰ ਮੁਆਵਜ਼ੇ ਦੇ ਤੌਰ ਦੇ ਉੱਪਰ $3000 ਦੇਣ। 에ਅਰ ਪੈਸੇਂਜਰ ਪ੍ਰੋਟੈਕਸ਼ਨ ਰੈਗੂਲੇਸ਼ਨ ਦੀ ਵੈਬਸਾਈਟ ਦੇ ਮੁਤਾਬਕ ਜਦੋਂ ਕਿਸੇ ਉਡਾਨ ਦੇ ਵਿੱਚ ਦੇਰੀ ਹੋ ਜਾਵੇ ਤਾਂ ਉਹ ਰੱਦ ਹੋ ਜਾਵੇ ਤਾਂ ਹਵਾਈ ਕੰਪਨੀਆਂ ਵੱਲੋਂ ਆਪਣੇ ਯਾਤਰੀਆਂ ਨੂੰ ਟਿਕਟ ਦੇ ਪੈਸੇ ਵਾਪਸ ਕਰਨੇ ਪੈਂਦੇ ਹਨ। ਇਹ ਜੋ ਹੁਣ ਪਰਿਵਾਰ ਦੇ ਹੱਕ ਦੇ ਵਿੱਚ ਫੈਸਲਾ ਆਇਆ ਹੈ, ਇਸ ਤੋਂ ਉਹ ਕਾਫੀ ਖੁਸ਼ ਨਜ਼ਰ ਆ ਰਹੇ ਹਨ। ਉਹਨਾਂ ਕਿਹਾ ਕਿ ਉਸ ਸਮੇਂ ਉਹਨਾਂ ਦੀ ਫਲਾਈਟ ਲੇਟ ਹੋਣ ਦੇ ਕਾਰਨ ਉਹ ਘੁੰਮਣ ਨਹੀਂ ਜਾ ਸਕੇ, ਪਰ ਖੁਸ਼ ਹਨ ਕਿ ਉਹਨਾਂ ਨੂੰ ਇਨਸਾਫ ਮਿਲਿਆ, ਜਾਣੀ ਕਿ ਉਹਨਾਂ ਨੂੰ ਹੁਣ ਕੰਪਨਸੇਸ਼ਨ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਓਨਟਾਰੀਓ ਦੇ ਵਿੱਚ ਸਕੂਲਾਂ ਨੂੰ ਖੋਲ੍ਹਿਆ ਜਾਵੇਗਾ, ਪਰ ਸਰਕਾਰ ਨੇ ਵੀ ਹੁਣ ਇਸ ਦੇ ਉੱਪਰ ਮੁਹਰ ਲਗਾ ਦਿੱਤੀ ਹੈ, ਜਿੱਥੇ ਟੋਰਾਂਟੋ ਪੀਲ ਰੀਜਨ ਦੇ ਸਕੂਲਾਂ ਨੂੰ ਫਿਲਹਾਲ ਬੰਦ ਰੱਖਿਆ ਜਾਵੇਗਾ 16 ਫਰਵਰੀ ਤੱਕ, ਪਰ 8 ਫਰਵਰੀ ਤੋਂ ਬਾਕੀ ਸਾਰੇ ਸਕੂਲ ਖੁੱਲ੍ਹਣ ਜਾ ਰਹੇ ਹਨ। ਸੂਤਰਾਂ ਦੇ ਹਵਾਲੇ ਤੋਂ ਪਹਿਲਾਂ ਇਹ ਜਾਣਕਾਰੀ ਸਾਹਮਣੇ ਆਈ ਸੀ ਕਿ ਓਨਟਾਰੀਓ ਪ੍ਰੋਵਿੰਸ ਦੇ ਵਿੱਚ ਹੁਣ ਸਕੂਲਾਂ ਨੂੰ ਖੋਲ੍ਹਿਆ ਜਾਵੇਗਾ, ਪਰ ਟੋਰਾਂਟੋ ਅਤੇ ਪੀਲ ਰੀਜਨ ਦੇ ਸਕੂਲਾਂ ਨੂੰ ਖੋਲ੍ਹਣ ਬਾਰੇ ਕੋਈ ਵਿਚਾਰ ਨਹੀਂ ਹੈ। ਇਸ ਫੈਸਲੇ ਦੇ ਉੱਪਰ ਓਨਟਾਰੀਓ ਸਰਕਾਰ ਨੇ ਮੁਹਰ ਲਗਾ ਦਿੱਤੀ ਹੈ। ਕੋਰੋਨਾ ਦੇ ਖਤਰੇ ਦੇ ਮੱਦੇਨਜ਼ਰ ਹੀ ਓਨਟਾਰੀਓ ਦੇ ਕੁਝ ਸ਼ਹਿਰਾਂ ਦੇ ਵਿੱਚ ਮੁੜ ਤੋਂ ਸਕੂਲ ਖੋਲ੍ਹੇ ਜਾ ਰਹੇ ਹਨ। ਇਸ ਦੇ ਨਾਲ ਹੀ ਦੱਸ ਦਈਏ ਕਿ ਟੋਰਾਂਟੋ ਪੀਲ ਰੀਜਨ ਅਤੇ ਯਾਰਕ ਰੀਜਨ ਦੇ ਸਕੂਲ 16 ਫਰਵਰੀ ਤੱਕ ਬੰਦ ਰਹਿਣਗੇ। ਬਾਕੀ ਸਾਰੇ ਸਕੂਲ ਸੋਮਵਾਰ ਤੋਂ ਮੁੜ ਖੁੱਲ੍ਹਣ ਜਾ ਰਹੇ ਹਨ। ਐਜੂਕੇਸ਼ਨ ਮਿਨਿਸਟਰ ਵੱਲੋਂ ਇਸ ਦੇ ਬਾਰੇ ਜਾਣਕਾਰੀ ਸਾਂਝੀ ਕੀਤੀ। ਉਹਨਾਂ ਕਿਹਾ ਕਿ 8 ਫਰਵਰੀ ਤੋਂ ਓਨਟਾਰੀਓ ਖੇਤਰ ਦੇ ਸਕੂਲਾਂ ਦੇ ਵਿੱਚ ਕਲਾਸਾਂ ਲੱਗਣਗੀਆਂ। ਟੋਰਾਂਟੋ ਪੀਲ ਰੀਜਨ ਅਤੇ ਯਾਰਕ ਰੀਜਨ ਦੇ ਵਿੱਚ ਕਿਉਂਕਿ ਕੋਰੋਨਾ ਵਾਇਰਸ ਦੇ ਕਾਫੀ ਜ਼ਿਆਦਾ ਅਜੇ ਵੀ ਮਾਮਲੇ ਹਨ, ਇਸੇ ਦੇ ਚੱਲਦਿਆਂ ਇਹ ਫੈਸਲਾ ਲਿਆ ਗਿਆ ਕਿ ਇੱਥੇ ਸਕੂਲਾਂ ਨੂੰ ਫਿਲਹਾਲ ਬੰਦ ਹੀ ਰੱਖਿਆ ਜਾਵੇਗਾ। ਨਾਲ ਹੀ ਦੱਸੀਏ ਕਿ ਕੈਲਗਰੀ ਦੇ 2 ਸਕੂਲਾਂ ਦੇ ਵਿੱਚ ਵੀ ਕੋਰੋਨਾ ਦੇ ਨਵੇਂ ਸਟ੍ਰੇਨ ਦੇ ਨਾਲ ਜੁੜੇ ਹੋਏ ਮਾਮਲੇ ਸਾਹਮਣੇ ਆਏ ਹਨ। ਅਜਿਹੇ ਦੇ ਵਿੱਚ ਮਾਪਿਓ ਦੀ ਵੀ ਚਿੰਤਾ ਹੈ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਤੋਂ। ਐਜੂਕੇਸ਼ਨ ਮਿਨਿਸਟਰ ਨੇ ਕਿਹਾ ਹੈ ਕਿ ਉਹਨਾਂ ਨੇ ਸਾਰੇ ਪੈਰੈਂਟਸ ਅਤੇ ਟੀਚਰਸ ਦੇ ਨਾਲ ਗੱਲ ਕੀਤੀ ਹੈ। ਉਹਨਾਂ ਕਿਹਾ ਕਿ ਸਕੂਲਸ ਦੇ ਵਿੱਚ ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਜਾਣਗੇ। ਕੋਰੋਨਾ ਫੈਲਣ ਤੋਂ ਬਾਅਦ ਸਭ ਤੋਂ ਪਹਿਲਾਂ ਓਨਟਾਰੀਓ ਸੂਬੇ ਨੇ ਹੀ ਸਕੂਲਾਂ ਨੂੰ ਬੰਦ ਕਰਨ ਦਾ ਫੈਸਲਾ ਲਿਆ ਸੀ, ਪਰ ਰਿਵਿਊ ਕਰਨ ਤੋਂ ਬਾਅਦ ਹੁਣ ਮੁੜ ਤੋਂ ਇਹਨਾਂ ਸਕੂਲਾਂ ਨੂੰ ਖੋਲ੍ਹਿਆ ਜਾ ਰਿਹਾ ਹੈ। ਓਨਟਾਰੀਓ ਪ੍ਰੋਵਿੰਸ ਦੇ ਕੁਝ ਹਿੱਸੇ ਦੇ ਵਿੱਚ ਤਾਂ 11 ਜਨਵਰੀ ਤੋਂ ਸਕੂਲ ਖੁੱਲ੍ਹ ਚੁੱਕੇ ਹਨ, ਪਰ ਦੱਸ ਦਈਏ ਕਿ ਕੁਝ ਪੈਰੈਂਟਸ ਅਜਿਹੇ ਵੀ ਹਨ ਜੋ ਆਪਣੇ ਬੱਚਿਆਂ ਨੂੰ ਸਕੂਲ ਨਹੀਂ ਭੇਜ ਰਹੇ, ਜਾਣੀ ਕਿ ਉਹ ਨਾ ਭੇਜਣ ਦੀ ਜ਼ਿੱਦ ਦੇ ਉੱਪਰ ਅੜੇ ਹਨ, ਤੇ ਇਸ ਦਾ ਕਾਰਨ ਹੈ ਕੋਰੋਨਾ ਵਾਇਰਸ। ਹੁਣ ਕਈ ਵੱਡੇ ਚਿਹਰੇ ਇਸ ਅੰਦੋਲਨ ਨੂੰ ਜਾਣੀ ਕਿ ਕਿਸਾਨ ਅੰਦੋਲਨ ਨੂੰ ਸਪੋਰਟ ਕਰਨ ਲੱਗੇ ਹਨ। ਦਰਅਸਲ ਇੰਟਰਨੈਸ਼ਨਲ ਮੀਡੀਆ ਵੱਲੋਂ ਫੈਕਟ ਦੇ ਆਧਾਰ ਦੇ ਉੱਪਰ ਰਿਪੋਰਟ ਕੀਤੀ ਗਈ ਸੀ ਇਸ ਅੰਦੋਲਨ ਦੇ ਬਾਰੇ ਵਿੱਚ, ਜਿਸ ਤੋਂ ਬਾਅਦ ਕਈ ਇੰਟਰਨੈਸ਼ਨਲ ਸਟਾਰਸ ਨੂੰ ਇਸ ਬਾਰੇ ਪਤਾ ਲੱਗਿਆ ਤੇ ਉਹਨਾਂ ਨੇ ਆਪਣਾ ਪੱਖ ਰੱਖਣਾ ਸ਼ੁਰੂ ਕਰ ਦਿੱਤਾ। ਅਮਰੀਕਨ ਟੀਮ ਦੇ ਫੁੱਟਬਾਲਰ ਵੱਲੋਂ ਵੀ ਕਿਸਾਨਾਂ ਦੇ ਲਈ ਮਦਦ ਭੇਜੀ ਗਈ ਹੈ। ਉਸ ਵੱਲੋਂ $10,000 ਜੋ ਮਦਦ ਕੀਤੀ ਗਈ ਹੈ ਉਸ ਵਾਸਤੇ, ਤਾਂ ਕਿ ਜੋ ਇੱਥੇ ਅੰਦੋਲਨ ਦੇ ਵਿੱਚ ਕਿਸਾਨ ਮੌਜੂਦ ਹਨ ਉਹਨਾਂ ਦੀ ਮੈਡੀਕਲ ਜ਼ਰੂਰਤ ਦੇ ਲਈ, ਮੈਡੀਕਲ ਫੈਸਿਲਿਟੀ ਦੇ ਲਈ ਇਸ ਦਾ ਇਸਤੇਮਾਲ ਕੀਤਾ ਜਾ ਸਕੇ। ਜਿੱਥੇ ਵਿਦੇਸ਼ਾਂ ਦੀ ਧਰਤੀ ਤੋਂ ਲਗਾਤਾਰ ਕਿਸਾਨ ਅੰਦੋਲਨ ਨੂੰ ਸਪੋਰਟ ਮਿਲ ਰਿਹਾ ਹੈ, ਅਜਿਹੇ ਦੇ ਵਿੱਚ ਇੱਕ ਚੰਗੀ ਖਬਰ ਹੋਰ ਸਾਹਮਣੇ ਆਈ ਹੈ ਕਿ ਅਮਰੀਕੀ ਫੁੱਟਬਾਲਰ ਦੇ ਵੱਲੋਂ ਦਿੱਲੀ ਦੇ ਵਿੱਚ ਅੰਦੋਲਨ ਕਰ ਰਹੇ ਕਿਸਾਨਾਂ ਦੇ ਲਈ ਵਿੱਤੀ ਜਾਣੀ ਕਿ ਫਾਈਨੈਂਸ਼ੀਅਲ ਮਦਦ ਦਾ ਐਲਾਨ ਕੀਤਾ ਗਿਆ ਹੈ।
ਦੱਸ ਦਈਏ ਕਿ ਬਹੁਤ ਸਾਰੇ ਹਾਲੀਵੁੱਡ ਦੇ ਅਜਿਹੇ ਚਿਹਰੇ ਹਨ ਜਿਨ੍ਹਾਂ ਦੇ ਵਿੱਚ ਪੌਪ ਸਟਾਰ ਰਿਹਾਨਾ ਦਾ ਨਾਮ ਸਭ ਤੋਂ ਪਹਿਲਾਂ ਆਉਂਦਾ ਹੈ, ਕਿਉਂਕਿ ਉਹਨਾਂ ਨੇ ਪਹਿਲ ਦੇ ਆਧਾਰ ਦੇ ਉੱਪਰ ਕਿਸਾਨਾਂ ਦੇ ਲਈ ਆਵਾਜ਼ ਚੁੱਕੀ। ਉਸ ਤੋਂ ਬਾਅਦ ਹੋਰ ਵੀ ਕਈ ਹਸਤੀਆਂ ਨੇ ਜਿਨ੍ਹਾਂ ਨੇ ਕਿਸਾਨਾਂ ਨੂੰ ਟਵਿੱਟਰ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਸਪੋਰਟ ਕੀਤਾ। ਅਮਰੀਕਨ ਫੁੱਟਬਾਲ ਟੀਮ ਪਿਟਸਬਰਗ ਸਟੀਲਰਸ ਦੇ ਖਿਡਾਰੀ ਜੂਜੂ ਸਮਿਥ ਸ਼ੂਸਟਰ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਕਿਸਾਨਾਂ ਦੀ ਮਦਦ ਦੇ ਵਾਸਤੇ $10,000 ਦੇਣਗੇ। ਜੀ ਹਾਂ, ਉਹਨਾਂ ਵੱਲੋਂ $10,000 ਦੀ ਰਕਮ ਭਾਰਤ ਦੇ ਕਿਸਾਨਾਂ ਨੂੰ ਦੇਣ ਦਾ ਐਲਾਨ ਕੀਤਾ, ਜਿਸ ਦੀ ਜਾਣਕਾਰੀ ਉਹਨਾਂ ਨੇ ਟਵਿੱਟਰ ਅਕਾਊਂਟ ਦੇ ਉੱਪਰ ਸਾਂਝੀ ਕੀਤੀ ਹੈ। ਦੱਸੀਏ ਕਿ ਭਾਰਤ ਦੇ ਕਿਸਾਨ ਖੇਤੀਬਾੜੀ ਨਾਲ ਸੰਬੰਧਿਤ 3 ਕਾਨੂੰਨ ਰੱਦ ਕਰਵਾਉਣ ਦੇ ਲਈ ਦਿੱਲੀ ਦੇ ਵਿੱਚ ਸੰਘਰਸ਼ ਕਰ ਰਹੇ ਹਨ। ਇਸ ਤੋਂ ਬਾਅਦ ਅਮਰੀਕਨ ਫੁੱਟਬਾਲਰ ਨੇ ਜਿਸ ਰਕਮ ਦਾ ਐਲਾਨ ਕੀਤਾ ਹੈ, ਇਸ ਦੇ ਨਾਲ ਕਿਸਾਨਾਂ ਦੀ ਮੈਡੀਕਲ ਹੈਲਪ ਕੀਤੀ ਜਾਵੇਗੀ। ਦੱਸ ਦਈਏ ਕਿ CNN ਵੱਲੋਂ ਭਾਰਤ ਦੇ ਕਿਸਾਨੀ ਸੰਘਰਸ਼ ਦੇ ਬਾਰੇ ਵਿੱਚ ਫੈਕਟਸ ਤੇ ਆਧਾਰਿਤ ਇੱਕ ਰਿਪੋਰਟ ਪੇਸ਼ ਕੀਤੀ ਗਈ ਸੀ, ਜਿਸ ਤੋਂ ਬਾਅਦ ਦੁਨੀਆ ਭਰ ਦੇ ਵਿੱਚ ਹੁਣ ਕਿਸਾਨਾਂ ਨੂੰ ਸਪੋਰਟ ਮਿਲਣ ਲੱਗੀ ਹੈ। ਸਭ ਤੋਂ ਪਹਿਲਾਂ ਪੌਪ ਸਟਾਰ ਰਿਹਾਨਾ ਨੇ ਕਿਸਾਨਾਂ ਨੂੰ ਸਪੋਰਟ ਕੀਤੀ। ਉਸ ਤੋਂ ਬਾਅਦ ਹੌਲੀ-ਹੌਲੀ ਬਾਲੀਵੁੱਡ ਦੇ ਕਈ ਵੱਡੇ ਚਿਹਰਿਆਂ ਨੇ ਕਿਸਾਨਾਂ ਦੇ ਬਾਰੇ ਵਿੱਚ ਆਪਣੇ ਵਿਚਾਰ ਰੱਖੇ। ਅਮਰੀਕਾ ਦੇ ਵਿੱਚ 103 ਸਾਲ ਦੀ ਬਜ਼ੁਰਗ ਔਰਤ ਨੂੰ ਕੋਰੋਨਾ ਵੈਕਸੀਨ ਦਾ ਸ਼ਾਟ ਲਗਾਇਆ ਗਿਆ। ਇਸ ਦੀ ਉਮਰ ਜ਼ਿਆਦਾ ਹੈ ਤੇ ਇਸਨੇ 2 ਮਹਾਮਾਰੀਆਂ ਜਾਨੀ ਕਿ ਪੈਂਡੇਮਿਕ ਦੇਖੇ ਨੇ। ਇਸ ਤੋਂ ਪਹਿਲਾਂ ਸਪੈਨਿਸ਼ ਫਲੂ ਨੂੰ ਵੀ ਮਾਤ ਦਿੱਤੀ ਹੈ ਇਸ ਬਜ਼ੁਰਗ ਔਰਤ ਨੇ, ਕਿਉਂਕਿ ਜਦੋਂ ਉਸ ਦਾ ਜਨਮ ਹੋਇਆ ਸੀ ਤਦ ਸਪੈਨਿਸ਼ ਫਲੂ ਫੈਲਿਆ ਹੋਇਆ ਸੀ ਅਤੇ ਇਸ ਬਜ਼ੁਰਗ ਔਰਤ ਨੂੰ ਵੀ ਜੋ ਸਪੈਨਿਸ਼ ਫਲੂ ਉਹ ਹੋ ਗਿਆ ਸੀ। ਉਸ ਤੋਂ ਬਾਅਦ ਹੁਣ ਇਸ ਨੂੰ ਵੈਕਸੀਨ ਜਾਨੀ ਕਿ ਕੋਰੋਨਾ ਵੈਕਸੀਨ ਦਾ ਸ਼ਾਟ ਦਿੱਤਾ ਗਿਆ ਹੈ। ਅਮਰੀਕਾ ਦੀ ਇੱਕ ਬਜ਼ੁਰਗ ਔਰਤ ਅਜਿਹੀ ਹੈ ਜੋ 103 ਸਾਲ ਦੀ ਹੈ ਤੇ ਉਸ ਨੂੰ ਕੋਰੋਨਾ ਦੀ ਪਹਿਲੀ ਡੋਜ਼ ਦਿੱਤੀ ਗਈ ਹੈ। ਇੰਨਾ ਹੀ ਨਹੀਂ, ਇਹ ਔਰਤ ਜਾਣੀ ਕਿ ਇਹ ਬਜ਼ੁਰਗ ਔਰਤ ਸਪੈਨਿਸ਼ ਫਲੂ ਨੂੰ ਵੀ ਹਰਾ ਚੁੱਕੀ ਹੈ। ਅਮਰੀਕਾ ਦੇ ਵਿੱਚ ਕੋਰੋਨਾ ਵਾਇਰਸ ਦਾ ਸਭ ਤੋਂ ਜ਼ਿਆਦਾ ਪ੍ਰਭਾਵ ਅਜੇ ਵੀ ਦੇਖਣ ਨੂੰ ਮਿਲ ਰਿਹਾ ਹੈ। ਅਜਿਹੇ ਦੇ ਵਿੱਚ ਕੋਰੋਨਾ ਦੀ ਜੰਗ ਦੇ ਖਿਲਾਫ ਵੈਕਸੀਨੇਸ਼ਨ ਚੱਲ ਰਹੀ ਹੈ। ਇਸ ਪ੍ਰੋਸੈਸ ਦੇ ਵਿੱਚ ਬਜ਼ੁਰਗਾਂ ਨੂੰ ਪਹਿਲ ਦੇ ਆਧਾਰ ਦੇ ਉੱਪਰ ਕੋਵਿਡ-19 ਟੀਕਾ ਲਗਾਇਆ ਜਾ ਰਿਹਾ ਹੈ। ਇਸੇ ਮੁਹਿੰਮ ਦੇ ਚੱਲਦਿਆਂ ਓਰੇਗਨ ਦੀ ਇੱਕ 103 ਸਾਲ ਦੀ ਬਜ਼ੁਰਗ ਨੂੰ ਕੋਰੋਨਾ ਟੀਕੇ ਦੀ ਖੁਰਾਕ ਦਿੱਤੀ ਗਈ ਹੈ। ਇਹ ਬਜ਼ੁਰਗ ਇਸ ਉਮਰ ਦੇ ਵਿੱਚ ਕੋਰੋਨਾ ਦੇ ਰੂਪ ਦੇ ਵਿੱਚ ਦੂਸਰੀ ਵੱਡੀ ਮਹਾਮਾਰੀ ਜਾਨੀ ਕਿ ਪੈਂਡੇਮਿਕ ਦੇਖ ਰਹੀ ਹੈ। ਇਸ ਦਾ ਨਾਮ ਬਰਨਿਸ ਹੋਮਜ਼ ਹੈ। ਇਸਨੇ 2018 ਦੇ ਵਿੱਚ ਫੈਲੀ ਸਪੈਨਿਸ਼ ਫਲੂ ਪੈਂਡੇਮਿਕ ਨੂੰ ਵੀ ਹਰਾਇਆ ਸੀ। ਹੋਮਨ ਦਾ ਜਨਮ ਸਪੈਨਿਸ਼ ਫਲੂ ਫੈਲਣ ਤੋਂ 1 ਸਾਲ ਪਹਿਲਾਂ 1917 ਦੇ ਵਿੱਚ ਦੱਖਣੀ ਡਕੋਟਾ ਦੇ ਵਿੱਚ ਹੋਇਆ ਸੀ। ਉਸ ਸਮੇਂ ਵਿਸ਼ਵ ਭਰ ਦੇ ਵਿੱਚ ਹਰ 4 ਲੋਕਾਂ ਦੇ ਵਿੱਚ ਇੱਕ ਨੂੰ ਸਪੈਨਿਸ਼ ਫਲੂ ਨੇ ਆਪਣਾ ਸ਼ਿਕਾਰ ਬਣਾਇਆ ਸੀ। ਹੋਮਨ ਨੇ ਜਾਣਕਾਰੀ ਦਿੱਤੀ ਹੈ ਕਿ ਉਸ ਨੂੰ ਉਸ ਸਮੇਂ ਫਲੂ ਸੀ, ਪਰ ਉਹ ਸਹੀ ਸਲਾਮਤ ਜ਼ਿੰਦਗੀ ਦੇ ਵਿੱਚ ਅੱਗੇ ਵਧੀ। ਕੋਵਿਡ ਦੀ ਪਹਿਲੀ ਡੋਜ਼ ਤੋਂ ਬਾਅਦ ਦੂਸਰੀ ਖੁਰਾਕ ਮਿਲਣ ਤੱਕ ਬਰਨਿਸ 104 ਸਾਲ ਦੀ ਹੋ ਜਾਵੇਗੀ। 103 ਸਾਲ ਦੀ ਉਮਰ ਦੇ ਵਿੱਚ ਬਰਨਿਸ ਨੇ ਕਿਹਾ ਕਿ ਉਸਦੇ ਮਨ ਅਤੇ ਸਰੀਰ ਦੇ ਵਿੱਚ ਸਿਹਤਮੰਦ ਰਹਿਣ ਦੇ ਲਈ ਕਸਰਤ ਸਭ ਤੋਂ ਇੰਪੋਰਟੈਂਟ ਹੈ। ਸੋ ਕਹਿ ਸਕਦੇ ਹਾਂ ਕਿ ਇਸ ਬਜ਼ੁਰਗ ਔਰਤ ਦੇ ਹੌਸਲੇ ਇੰਨੇ ਬੁਲੰਦ ਹਨ ਕਿ ਇਸ ਨੇ 2 ਮਹਾਮਾਰੀਆਂ ਨੂੰ ਮਾਤ ਦਿੱਤੀ ਹੈ। ਐਸਟ੍ਰਾਜੈਨੇਕਾ ਵੈਕਸੀਨ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਉਹਨਾਂ ਕਿਹਾ ਕਿ ਵੈਕਸੀਨ ਜੋ ਵਾਇਰਸ ਦਾ ਫੈਲਾਅ ਹੈ ਉਸ ਨੂੰ ਵੀ ਰੋਕੇਗਾ। ਦੱਸ ਦਈਏ ਕਿ ਫਾਈਜ਼ਰ, ਮੋਡਰਨਾ ਅਤੇ ਐਸਟ੍ਰਾਜੈਨੇਕਾ ਵੱਲੋਂ ਆਪਣੇ ਕਲੀਨਿਕਲ ਟ੍ਰਾਇਲਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਉਹਨਾਂ ਦੀ ਵੈਕਸੀਨ 70 ਤੋਂ 95% ਤੱਕ ਅਸਰਦਾਰ ਹੈ, ਪਰ ਕਿਸੇ ਵੀ ਕੰਪਨੀ ਵੱਲੋਂ ਇਹ ਨਹੀਂ ਦੱਸਿਆ ਗਿਆ ਕਿ ਇਸ ਦੇ ਨਾਲ ਵਾਇਰਸ ਦਾ ਟ੍ਰਾਂਸਮਿਸ਼ਨ ਰੁਕੇਗਾ ਜਾਂ ਨਹੀਂ। ਜੋ ਹੁਣ ਰਿਸਰਚ ਕੀਤੀ ਗਈ ਹੈ, ਐਸਟ੍ਰਾਜੈਨੇਕਾ ਕੰਪਨੀ ਨੇ ਦੱਸਿਆ ਹੈ ਕਿ ਉਸ ਦੇ ਵਿੱਚ ਪਾਇਆ ਗਿਆ ਕਿ ਜੋ ਵਾਇਰਸ ਦਾ ਟ੍ਰਾਂਸਮਿਸ਼ਨ ਹੈ ਉਹ ਇਸ ਵੈਕਸੀਨ ਦੇ ਨਾਲ ਜਾਣੀ ਕਿ ਇਸ ਟੀਕੇ ਦੇ ਨਾਲ ਰੋਕਿਆ ਜਾਵੇਗਾ। ਐਸਟ੍ਰਾਜੈਨੇਕਾ ਨੇ ਕੋਵਿਡ ਵੈਕਸੀਨ ਦੇ ਬਾਰੇ ਵਿੱਚ ਹਿੰਟ ਦਿੱਤਾ ਹੈ ਕਿ ਉਹਨਾਂ ਦਾ ਟੀਕਾ ਕੋਰੋਨਾ ਵਾਇਰਸ ਦੇ ਟ੍ਰਾਂਸਮਿਸ਼ਨ ਨੂੰ ਰੋਕੇਗਾ ਅਤੇ ਇਸ ਦੇ ਸਿੰਗਲ ਡੋਜ਼ ਦੇ ਨਾਲ 3 ਮਹੀਨੇ ਤੱਕ ਵਾਇਰਸ ਤੋਂ ਬਚਾ ਰਹੇਗਾ। ਇਹ ਜਾਣਕਾਰੀ ਰਿਸਰਚਰਸ ਨੇ ਸਾਂਝੀ ਕੀਤੀ ਹੈ। ਬ੍ਰਿਟੇਨ ਵੱਲੋਂ ਵੈਕਸੀਨ ਦੇ ਦੂਸਰੇ ਸ਼ਾਟ ਦੇ ਵਿੱਚ 12 ਹਫ਼ਤੇ ਦਾ ਗੈਪ ਪਾਇਆ ਗਿਆ ਤਾਂ ਕਿ ਵੱਧ ਤੋਂ ਵੱਧ ਲੋਕਾਂ ਨੂੰ ਕੋਰੋਨਾ ਦਾ ਟੀਕਾ ਲਗਾਇਆ ਜਾ ਸਕੇ। ਪਰ ਯੂਐਸ ਦੇ ਟਾਪ ਇਨਫੈਕਸ਼ੀਅਸ ਡਿਜ਼ੀਜ਼ ਐਕਸਪਰਟ ਡਾਕਟਰ ਐਂਥੋਨੀ ਫਾਊਚੀ ਨੇ ਕਿਹਾ ਕਿ ਇਹ ਫੈਸਲਾ ਸਹੀ ਨਹੀਂ ਹੈ। ਜੋ ਬ੍ਰਿਟੇਨ ਨੇ ਕਿਹਾ ਹੈ ਕਿ ਪਹਿਲੇ ਅਤੇ ਦੂਸਰੇ ਸ਼ਾਟ ਦੇ ਵਿੱਚ ਗੈਪ ਪਾਇਆ ਜਾਵੇਗਾ। ਫਾਈਜ਼ਰ ਅਤੇ ਮੋਡਰਨਾ ਦੇ 2 ਡੋਜ਼ ਦੇ ਵਿੱਚ 3 ਜਾਂ ਫਿਰ 4 ਹਫ਼ਤਿਆਂ ਦਾ ਹੀ ਸਮਾਂ ਪਾਇਆ ਗਿਆ ਹੈ। ਇਹ ਜੋ ਹੁਣ ਇਸ ਟੀਕੇ ਦੇ ਨਾਲ ਜੁੜੀ ਹੋਈ ਰਿਸਰਚ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਕੋਵਿਡ-19 ਵਾਇਰਸ ਦੇ ਫੈਲਾਅ ਨੂੰ ਰੋਕਿਆ ਜਾਏਗਾ, ਇਹ ਇੱਕ ਚੰਗੀ ਖਬਰ ਹੈ। ਦੱਸੀਏ ਕਿ ਤਿੰਨਾਂ ਟੀਕੇ ਜਾਣੀ ਕਿ ਫਾਈਜ਼ਰ, ਮੋਡਰਨਾ ਅਤੇ ਐਸਟ੍ਰਾਜੈਨੇਕਾ ਦੇ ਮੇਕਰਸ ਨੇ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਦੇ ਟੀਕੇ ਕਲੀਨਿਕਲ ਟ੍ਰਾਇਲ ਦੇ ਵਿੱਚ 70 ਤੋਂ 95% ਤੱਕ ਸੁਰੱਖਿਅਤ ਪਾਏ ਗਏ, ਪਰ ਇਹ ਸਪਸ਼ਟ ਨਹੀਂ ਸੀ ਕਿ ਇਸ ਦੇ ਨਾਲ ਵਾਇਰਸ ਦਾ ਟ੍ਰਾਂਸਮਿਸ਼ਨ ਜਾਣੀ ਕਿ ਫੈਲਾਅ ਵੀ ਰੋਕਿਆ ਜਾ ਸਕਦਾ ਹੈ ਕਿ ਨਹੀਂ।
ਜਿਨ੍ਹਾਂ ਲੋਕਾਂ ਨੂੰ ਇਹ ਕਰੋਨਾ ਟੀਕੇ ਲਗਾਏ ਜਾਂਦੇ ਸਨ ਉਹਨਾਂ ਨੂੰ ਵੀ ਅਪੀਲ ਕੀਤੀ ਜਾਂਦੀ ਸੀ ਕਿ ਟੀਕਾ ਲਗਾਉਣ ਤੋਂ ਬਾਅਦ ਵੀ ਮਾਸਕ ਪਹਿਨਿਆ ਜਾਵੇ ਅਤੇ ਸੋਸ਼ਲ ਡਿਸਟੈਂਸਿੰਗ ਦਾ ਖਿਆਲ ਰੱਖਿਆ ਜਾਵੇ। ਪਰ ਹੁਣ ਐਸਟ੍ਰਾਜੈਨੇਕਾ ਵੱਲੋਂ ਇਹ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਉਹਨਾਂ ਦਾ ਟੀਕਾ ਕਾਰਗਰ ਸਾਬਤ ਹੋਵੇਗਾ ਇਸ ਵਾਇਰਸ ਦੇ ਫੈਲਾਅ ਨੂੰ ਰੋਕਣ ਦੇ ਵਿੱਚ, ਉਹ ਵੀ 3 ਮਹੀਨੇ ਤੱਕ ਸਿੰਗਲ ਡੋਜ਼ ਦੇ ਨਾਲ। ਯੂਐਸ ਦੇ ਵਿੱਚ ਫਾਈਜ਼ਰ ਅਤੇ ਮੋਡਰਨਾ ਦੀ ਵਰਤੋਂ ਕੀਤੀ ਜਾ ਰਹੀ ਹੈ। ਬ੍ਰਿਟੇਨ ਦੇ ਵੱਲੋਂ ਐਸਟ੍ਰਾਜੈਨੇਕਾ ਅਤੇ ਫਾਈਜ਼ਰ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਖਬਰ ਦੇ ਵਿੱਚ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕੈਨੇਡਾ ਦੇ ਕਿਸ ਹਿੱਸੇ ਤੋਂ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ ਸਾਹਮਣੇ ਆਏ ਹਨ। ਨਾਲ ਦੀ ਨਾਲ ਦੱਸਾਂਗੇ ਕਿ ਇਸ ਸਮੇਂ ਕੈਨੇਡਾ ਦੇ ਵਿੱਚ ਮੌਜੂਦਾ ਕੀ ਹਾਲਾਤ ਨੇ ਕਰੋਨਾ ਵਾਇਰਸ ਦੇ, ਜਾਣੀ ਕਿ ਕੀ ਹੈ ਕੇਸਿਸ ਓਵਰਵਿਊ। 24 ਘੰਟੇ ਦੌਰਾਨ ਓਨਟਾਰੀਓ ਤੋਂ 1500 ਦੇ ਕਰੀਬ ਕਰੋਨਾ ਵਾਇਰਸ ਦੇ ਮਾਮਲੇ ਸਾਹਮਣੇ ਆਏ ਅਤੇ 88 ਮੌਤਾਂ ਵੀ ਇਸ ਵਾਇਰਸ ਦੇ ਕਾਰਨ ਦਰਜ ਕੀਤੀਆਂ ਗਈਆਂ। ਟੋਰਾਂਟੋ ਤੋਂ 584, ਪੀਲ ਰੀਜਨ ਤੋਂ 265, ਯਾਰਕ ਰੀਜਨ ਤੋਂ 132 ਮਾਮਲਿਆਂ ਦੀ ਪੁਸ਼ਟੀ ਹੋਈ ਹੈ। ਅੱਜ ਹੋਈਆਂ ਮੌਤਾਂ ਦਾ ਅੰਕੜਾ ਮਿਲਾ ਕੇ ਕੁੱਲ ਗਿਣਤੀ 6393 ਹੋ ਗਈ ਹੈ। ਪ੍ਰੋਵਿੰਸ ਦੇ ਵਿੱਚ ਯੂਕੇ ਵੇਰੀਐਂਟ ਦੇ ਨਾਲ ਸੰਬੰਧਿਤ 152 ਮਾਮਲੇ ਹਨ ਅਤੇ ਸਾਊਥ ਅਫਰੀਕਾ ਦੇ ਵੇਰੀਐਂਟ ਦੇ ਨਾਲ ਸੰਬੰਧਿਤ ਇੱਕ ਮਾਮਲਾ ਵੀ ਡਿਟੈਕਟ ਹੋਇਆ ਸੀ। ਹੁਣ ਤੱਕ ਇੱਥੇ 2,50,937 ਦੇ ਕਰੀਬ ਰਿਕਵਰਡ ਕੇਸ ਹਨ। ਐਕਟਿਵ ਮਾਮਲੇ ਇਸ ਸਮੇਂ 16,881 ਨੇ। ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ 1,101 ਦੇ ਕਰੀਬ ਹੈ, ਜਿਨ੍ਹਾਂ ਵਿੱਚੋਂ 323 ਮਰੀਜ਼ ਹਸਪਤਾਲ ਵਿੱਚ ਇੰਟੈਂਸਿਵ ਕੇਅਰ ਅਧੀਨ ਹਨ ਅਤੇ 254 ਪੇਸ਼ੈਂਟ ਆਈਸੀਯੂ ਦੇ ਵਿੱਚ ਵੈਂਟੀਲੇਟਰ ਦੇ ਉੱਪਰ ਹਨ। ਕਿਊਬੈਕ ਤੋਂ 1,093 ਮਾਮਲੇ ਸਾਹਮਣੇ ਆਏ ਅਤੇ 42 ਜਾਨਾਂ ਇਸ ਵਾਇਰਸ ਦੇ ਕਾਰਨ ਗਈਆਂ ਹਨ। ਮੈਨੀਟੋਬਾ ਵੱਲੋਂ ਵਿਚਾਰ ਕੀਤਾ ਜਾ ਰਿਹਾ ਹੈ ਕਿ ਕਰੋਨਾ ਵਾਇਰਸ ਦੇ ਕਾਰਨ ਜੋ ਪਾਬੰਦੀਆਂ ਲਗਾਈਆਂ ਗਈਆਂ, ਅਗਲੇ ਹਫ਼ਤੇ ਉਸ ਦੇ ਵਿੱਚ ਢਿੱਲ ਦਿੱਤੀ ਜਾਵੇ। ਇੱਥੇ ਰੈਸਟੋਰੈਂਟ, ਲਾਉਂਜਸ ਅਤੇ ਜਿਮ, ਨੇਲ ਸੈਲੂਨ ਵਰਗੇ ਚੀਜ਼ਾਂ ਨੂੰ ਖੋਲ੍ਹਣ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ। ਮੈਨੀਟੋਬਾ ਤੋਂ 126 ਮਾਮਲਿਆਂ ਦੀ ਪੁਸ਼ਟੀ ਹੋਈ ਅਤੇ 3 ਮੌਤਾਂ ਵੀ ਇਸ ਵਾਇਰਸ ਦੇ ਕਾਰਨ ਇੱਥੇ ਰਿਕਾਰਡ ਕੀਤੀਆਂ ਗਈਆਂ। ਕੈਨੇਡਾ ਦੇ ਵਿੱਚ ਹੁਣ ਤੱਕ 7,92,000 ਦੇ ਕਰੀਬ ਕੁੱਲ ਮਾਮਲੇ ਸਾਹਮਣੇ ਆ ਚੁੱਕੇ ਹਨ। 20,487 ਦੇ ਕਰੀਬ ਲੋਕਾਂ ਦੀ ਇਸ ਵਾਇਰਸ ਦੇ ਕਾਰਨ ਜਾਂਚ ਆ ਚੁੱਕੀ ਹੈ। 7,24,000 ਉਹ ਮਰੀਜ਼ ਹਨ ਜਿਨ੍ਹਾਂ ਨੇ ਕਰੋਨਾ ਵਾਇਰਸ ਨੂੰ ਮਾਤ ਦਿੱਤੀ, ਜਾਣੀ ਕਿ ਰਿਕਵਰਡ ਕੇਸ ਹਨ। ਇਸ ਦੇ ਨਾਲ ਹੀ ਜਾਂਦੇ ਇੱਕ ਵਾਰ ਫਿਰ ਤੋਂ ਝਾਤ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਦੇ ਉੱਪਰ। ਕੈਨੇਡਾ ਦੇ ਵਿੱਚ ਪੰਜਾਬੀ ਜੋੜੇ ਦਾ ਲਾਇਸੈਂਸ ਕੀਤਾ ਗਿਆ ਰੱਦ। ਦੋਨੋਂ ਇਮੀਗ੍ਰੇਸ਼ਨ ਦੇ ਨਾਮ ਤੇ ਕਰਦੇ ਸਨ ਠੱਗੀ। ਕੈਨੇਡਾ ਨੂੰ ਨਹੀਂ ਪਤਾ ਕਿੰਨੀ ਮਿਲੇਗੀ ਵੈਕਸੀਨ, ਘੱਟ ਵੈਕਸੀਨ ਇਸਤੇਮਾਲ ਕਰਨ ਦੀ ਦਿੱਤੀ ਜਾ ਰਹੀ ਹੈ ਸਲਾਹ। ਵਾਈਟ ਹਾਊਸ ਤੱਕ ਪਹੁੰਚੀ ਕਿਸਾਨ ਅੰਦੋਲਨ ਦੀ ਗੂੰਜ, ਫਰਜ਼ਨੋ ਦੇ ਮੇਅਰ ਨੇ ਵੀ ਕੀਤਾ ਸਪੋਰਟ। BC ਦੇ ਸਕੂਲਾਂ ਲਈ ਜਾਰੀ ਹੋਏ ਨਵੇਂ ਨਿਯਮ, ਹੁਣ ਇੰਡੋਰ ਵੀ ਪਾਉਣਾ ਪਵੇਗਾ ਮਾਸਕ। ਕੈਨੇਡਾ ਦੇ ਵਿੱਚ ਕੋਵਿਡ-19 ਅਪਡੇਟ, ਦੱਸਾਂਗੇ ਕਿੱਥੋਂ ਆਏ ਕਿੰਨੇ ਕਰੋਨਾ ਵਾਇਰਸ ਦੇ ਮਾਮਲੇ। ਖਬਰਾਂ ਦੇ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਫਿਲਹਾਲ ਮੈਨੂੰ ਇੰਦਰਪ੍ਰੀਤ ਕੌਰ ਪੰਨੂ ਨੂੰ ਦਿਓ ਇਜਾਜ਼ਤ ਤੇ ਤੁਸੀਂ ਵੇਖਦੇ ਰਹੋ TV ਪੰਜਾਬ।